ਕਾਂਗਰਸ ਪਾਰਟੀ ਦੇ ਮੈਨੀਫੈਸਟੋ ਤੇ ਵਿਚਾਰ ਵਟਾਂਦਰਾ ਕਰਨ ਲਈ ਉੱਤਰਾਖੰਡ ਦੇ ਦੇਹਰਾਦੂਨ ਵਿਖੇ ਮੀਟਿੰਗ ਕੀਤੀ ਗਈ, ਜਿਸ ਵਿੱਚ ਕਾਂਗਰਸ ਪਾਰਟੀ ਦੇ ਹੋਰਨਾਂ ਆਗੂਆਂ ਸਮੇਤ ਪੰਜਾਬ ਦੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਵੀ ਸ਼ਾਮਿਲ ਹੋਏ। ਇਸ ਮੀਟਿੰਗ ਵਿੱਚ ਜਿੱਥੇ ਆਗਾਮੀ ਚੋਣਾਂ ਨੂੰ ਲੈ ਕੇ ਪਾਰਟੀ ਦੇ ਮੈਨੀਫੈਸਟੋ ਤੇ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਪਾਰਟੀ ਵਿੱਚ ਮੌਜੂਦ ਨੇਪਾਲ ਦੇ ਨਿਵਾਸੀ ਕੈਪਟਨ ਅਸ਼ੋਕ ਕੁਮਾਰ ਦੀ ਪੰਜਾਬੀ ਸੁਣ ਕੇ ਸਾਰੇ ਆਗੂ ਪ੍ਰਸੰਨ ਹੋ ਗਏ। ਤੁਸੀਂ ਵੀ ਕੈਪਟਨ ਅਸ਼ੋਕ ਕੁਮਾਰ ਦੀ ਪੰਜਾਬੀ ਜ਼ਰੂਰ ਸੁਣੋ। ਔਰ ਦੂਜੀ ਗੱਲ ਹੈ ਕਿ ਮੈਨੂੰ ਕੱਲ੍ਹ ਚੀਮਾ ਸਾਹਿਬ ਨੇ ਦੱਸਿਆ ਕਿ ਸਾਡੇ ਪੰਜਾਬ ਤੋਂ ਫਾਈਨਾਂਸ ਮਿਨਿਸਟਰ ਆ ਰਹੇ ਹਾਂ, ਤੁਸੀਂ ਉੱਥੇ ਇਕੱਠੇ ਹੋ ਜਾਣੇ ਆ। ਤੋ ਜੀਰੋ ਟਾਈਮ ਹੋਣ ਜਾਣੇ ਅਤੇ ਮੈਂ ਜੋ ਆ ਰਿਹਾ ਸੀ ਰਸਤੇ 'ਚ ਕੁਛ ਸਾਡੇ ਫੌਜੀ ਮਿਲੇ, ਉਹਨਾਂ ਨੇ ਦੱਸਿਆ ਕਿ ਸਾਡੇ ਸੰਦੇਹ ਪੁਆਇੰਟ ਆ ਉਹਨਾਂ ਨੂੰ ਦੱਸ ਦਿਓ ਤੁਸੀਂ। ਔਰ ਜੈਸੇ ਸਾਡੇ ਬ੍ਰਿਗੇਡ ਸਾਹਿਬ ਨੇ ਦੱਸਿਆ ਕਿ ਪੁਆਇੰਟ ਸਾਰੇ ਇਹਨਾਂ ਨੂੰ ਪਤਾ ਹੈ, ਤਾਂ ਵੀ ਤੁਸੀਂ ਯਾਦਦਾਸ਼ਤ ਕਰਾ ਦਿਓ। ਜਦੋਂ ਕਿ ਹੁਣ ਪਹਿਲੀ ਗੱਲ ਇਹ ਹੈ ਕਿ ਓ ਆਰ ਪੀ ਮਿਲ ਗਈ, ਕਹਿੰਦੇ ਸਾਰੇ ਓ ਆਰ ਪੀ ਮਿਲ ਗਈ, ਮੈਨੂੰ ਤਿੰਨ ਬੰਦਿਆਂ ਨੇ ਨਾਮ ਲਿਖਾਇਆ। ਉਹ ਆਨਰੇ ਲੈਫਟੀਨੈਂਟ 2017 ਸੇ ਆਨਰੇ ਲੈਫਟੀਨੈਂਟ ਬਣੇ ਹੈ। ਉਹ ਬੈਂਕ ਨਾਲ ਝਗੜਾ ਨਹੀਂ ਕਰਨਾ ਤੁਸੀਂ, ਉਹ ਬੈਂਕ ਵਾਲਿਆਂ ਦਾ ਕਹਿਣਾ ਵੀ ਸਹੀ ਹੈ, ਤੁਹਾਡੇ ਪੀ ਪੀ ਓ 'ਚ ਤੁਹਾਡੀ ਬੇਸਿਕ ਪੇ ਦਿੱਤੀ ਹੈ, ਉਹ 30 ਸਾਲ ਨੌਕਰੀ ਕੀਤੀ ਹੈ। ਇੱਕ ਆਨਰੇ ਲੈਫਟੀਨੈਂਟ ਸਾਹਿਬ ਦਾ 33,800 ਬੇਸਿਕ ਦਿੱਤੀ ਹੈ ਪੀ ਪੀ ਓ 'ਚ, ਔਰ ਦੂਸਰੇ ਆਨਰੇ ਲੈਫਟੀਨੈਂਟ ਸਾਹਿਬ ਦਾ ਉਹਨੇ ਵੀ 30 ਸਾਲ ਨੌਕਰੀ ਹੈ, ਉਹਦੇ 38,400 ਰੁਪਏ ਦਿੱਤੀ ਗਈ। ਔਰ ਇੱਕ ਬੰਦਾ ਹੈਗਾ ਉਹਦੀ ਹੈਗੀ 39,300 ਰੁਪਏ। ਇਹ ਤਿੰਨੋਂ ਨੇ 30-30 ਸਾਲ ਨੌਕਰੀ ਕੀਤੀ ਔਰ ਆਨਰੇ ਲੈਫਟੀਨੈਂਟ ਹੈ, ਉਹ ਬੇਸਿਕ ਪੇ 'ਚ ਕਿਉਂ ਫਰਕ ਹੈ ਇੰਨਾ? ਔਰ ਜਦੋਂ ਕਿ ਉਹਨਾਂ ਨੂੰ ਮਿਲਣੀ ਚਾਹੀਦੀ ਹੈ 41,552 ਰੁਪਇਆ, ਜਿਹੜੇ ਸਾਰੇ ਹੋਰ ਵੀ ਸਾਡੇ ਉੱਤਰਾਂਚਲ 'ਚ ਆਨਰੇ ਲੈਫਟੀਨੈਂਟ ਆਏ ਪੈਨਸ਼ਨ, ਉਹਨਾਂ ਨੂੰ ਮਿਲ ਰਹੀ ਹੈ 41,552 ਰੁਪਇਆ। ਤੋ ਇਹਨਾਂ ਨੂੰ ਇਹ ਪੁਆਇੰਟ ਦੱਸ ਦਿਓ ਕਹਿ ਕੇ ਗਿਆ ਕਿ ਫਿਰ ਇਹ ਕਾਂਗਰਸ ਨੇ ਕਮਰ ਕੱਸ ਲਈ ਅਤੇ ਸਥਾਨਕ ਮੁੱਦਿਆਂ ਨੂੰ ਆਧਾਰ ਬਣਾ ਕੇ ਮੈਨੀਫੈਸਟੋ ਬਣਾਇਆ ਜਾ ਰਿਹਾ। ਬਿਊਰੋ ਰਿਪੋਰਟ, ਸਪੋਕਸਮੈਨ ਟੀਵੀ। ਚਲੋ ਵੀ ਆਸਟ੍ਰੇਲੀਆ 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 ਸਿਡਨੀ ਮੈਲਬੋਰਨ ਸਿਡਨੀ ਮੈਲਬੋਰਨ ਆ ਵੀ ਕਿੱਥੇ ਜਾਣਾ? ਜਾਣਾ ਸਿਡਨੀ ਪਰ 5:30 ਬੈਂਡ, 5:30 ਬੈਂਡ ਥੋੜੇ ਹੁੰਦੇ, ਚੱਲ ਚੱਲ 5:30 ਬੈਂਡ ਨਾਲ ਸਿਡਨੀ ਦੀ ਚੱਲ। ਚਲੋ ਆਸਟ੍ਰੇਲੀਆ ਜਾਣਾ ਤਾਂ ਮੈਲਬਰਨ ਆ, ਪਰ 5 ਸਾਲ ਦਾ ਗੈਪ ਆ। ਨਹੀਂ ਭਾਜੀ, 5 ਸਾਲ ਦੀ ਗੱਲ ਨਹੀਂ ਬਣਨੀ। ਚਲੋ ਵੀ ਚਲੋ ਸਿਡਨੀ ਜਾਣਾ ਪਰ ਗੈਪ 2 ਸਾਲਾਂ ਦਾ, 2 ਸਾਲ ਦਾ ਗੈਪ, ਐਲੀਜੀਬਿਲਟੀ ਹੈਗੀ, ਚੱਲ ਬੈਠ ਜਾ ਕੇ। ਆਸਟ੍ਰੇਲੀਆ ਆਸਟ੍ਰੇਲੀਆ ਮੈਲਬਰਨ ਜਾਣਾ ਜੀ, ਪਰ 52% ਆਏ, ਉਹ 50 ਵੀ ਚੱਲਣਗੇ। ਚਲੋ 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 ਯਾਰ, ਢਿੱਲੇ ਕਿਉਂ ਬੈਠੇ ਹੋ? ਕਾਲਾ ਕਿਉਂ ਪਹਿਨਾ? ਉਹ ਕਾਲੇ ਤਾਂ ਪਹਿਨਾ, ਬਾਹਰ ਬਹੁਤ ਸਾਰੇ ਸਟੂਡੈਂਟ ਆ, ਅਗਲਾ ਫੇਰਾ ਵੀ ਲਾਣਾ। ਚਲੋ ਵੀ ਆਸਟ੍ਰੇਲੀਆ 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 ਵਿਨੇ ਹਰੀ ਐਜੂਕੇਸ਼ਨ ਕੰਸਲਟੈਂਟ SCO 73-74-75 ਸੈਕਟਰ 17D ਚੰਡੀਗੜ੍ਹ, ਕੰਟੈਕਟ 0181-5044-999।